ਅਸਲਾਮੁ ਅਲੈਕੁਮ ਭੈਣੋ ਤੇ ਭਰਾਓ, ਮੈਂ ਤੁਹਾਡਾ ਆਪਣਾ ਜ਼ਫਰੀ ਖਾਨ। ਕਿਉਂਕਿ ਤੁਹਾਨੂੰ ਪਤਾ ਸੀ ਪਿੱਛੇ ਬਹੁਤ ਗਰਮੀ ਸੀ ਅਤੇ ਮੈਂ ਨਾ ਕੋਈ ਵੀਡੀਓ ਬਣਾਇਆ ਨਹੀਂ। ਅੱਜ ਵੀਡੀਓ ਸਟਾਰਟ ਕਰਨ ਲੱਗਾ ਮੈਂ ਆਪਣਾ। ਉਮੀਦ ਹੈ ਕਿ ਤੁਸੀਂ ਸਾਰੇ ਠੀਕ ਹੋਵੋਗੇ, ਕਿਉਂਕਿ ਸ਼ੁਕਰ ਅਲਹਮਦੁਲਿਲਾ ਮੈਂ ਵੀ ਠੀਕ। ਇਹ ਵੇਖੋ ਭੈਣੋ ਤੇ ਭਰਾਓ, ਇਹ ਸਾਰੀਆਂ ਤੋਰੀਆਂ ਲੱਗੀਆਂ ਨੇ। ਇਹ ਦੇਖੋ ਜ਼ਰਾ, ਉਹ ਸਾਹਮਣੇ ਦੇਖੋ, ਅਤੇ ਇਹ ਦੇਖੋ ਤੋਰੀ। ਮਾਨੇ ਆ ਜਾ ਜ਼ਰਾ, ਇੱਧਰ ਆਓ ਜ਼ਰਾ। ਕਰੇਲੇ ਵੀ ਲੱਗੇ ਨੇ, ਲੇਕਿਨ ਕਰੇਲੇ ਹਾਲੀ ਮੁੰਨੇ ਮੁੰਨੇ ਸੇ ਹੈ, ਅਭੀ ਛੋਟੇ ਛੋਟੇ ਕਰੇਲੇ ਹੈ। ਇਹ ਦੇਖ, ਇਹ ਸਾਰੇ ਕਰੇਲੇ ਬਣੇਗੇ। ਇਹ ਦੇਖੇ ਛੋਟਾ ਸਾ ਅਭੀ, ਇਹ ਦੇਖੋ ਜੀ, ਇਹ ਦੇਖ। ਬਾਕੀ ਇਹ ਤੋਰੀਆਂ, ਸੁਭਾਨ ਅੱਲਾਹ ਬਈ ਸੁਭਾਨ ਅੱਲਾਹ। ਨਹੀਂ ਇਸ ਟਾਈਮ ਤੋਰੀ ਕਾਲੀ ਤੋਰੀ ਹੈ ਖਾਣ ਵਾਲੀ। ਆਓ ਜੀ ਜ਼ਰਾ ਇੱਧਰ, ਇੱਧਰ ਆਓ ਜੀ। ਉਹ ਵੇਖੋ ਨਾ, ਉਹ ਥੱਲੇ ਨਾ, ਇਹ ਦੇਖੋ ਜੀ। ਹਾਂ ਲਾਓ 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 ਲਾਓ। ਇਹ ਏਡੀ ਕੁ ਮਿੱਠੀ ਸਬਜ਼ੀ ਬਣਦੀ ਹੈ ਕਿ ਮੈਂ ਕਹਿੰਦਾ ਕਿ ਸੁਭਾਨ ਅੱਲਾਹ। ਦੇਖੋ ਜੀ ਭੈਣ ਦੇ ਭਰਾ ਤੋਰੀ ਹੈ, ਹਾਏ ਹਾਏ। ਬਾਹਰ ਕੱਢ ਤੋਰੀ ਜਰਾ, ਹੈ ਚੱਲ ਲਾ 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 ਲਾ। ਇਹ ਜਿਹੜੇ ਦੇ ਭਰਾ ਪਿੰਡਾਂ 'ਚ ਰਹਿੰਦੇ ਨੇ ਉਹਨਾਂ ਨੂੰ ਪਤਾ ਕਿ ਹੈ ਕੀ ਮਿੱਠੀ ਸਬਜ਼ੀ ਹੈ। ਗਰਮੀ ਵਾਕਈ ਬਹੁਤ ਜ਼ਿਆਦਾ ਹੈਗੀ ਹੈ, ਲੇਕਿਨ ਅੱਜ ਫਿਰ ਵੀ ਮੈਂ ਹਿੰਮਤ ਕਰ ਹੀ ਲਈ ਹੈ। ਗਰਮੀ ਆ ਜਰਾ ਤੇਜ਼, ਉਹ ਦੇਖੋ ਇੱਕ ਵੱਡੀ ਸਾਰੀ ਹੈ ਜਰਾ ਬਾਂਦੇ ਦਿਖਾਈਆਂ। ਇਹ ਸਾਡਾ ਬੀ ਬਣ ਜਾਏਗਾ। ਇਹ ਦੇਖੋ ਕਿੱਡੀ ਵੱਡੀ ਤੋਰੀ ਹੈ। ਅੱਛਾ, ਇਹਦੇ ਵਿੱਚ ਤੁਸੀਂ ਚਿਕਨ ਪਾ ਲਓ ਜਾਂ ਮਟਨ ਦਾ ਕੀਮਾ ਪਾ ਲਓ ਜਾਂ ਮਟਨ ਪਾ ਲਓ, ਇਹ ਆਊਟ ਕਲਾਸ ਸਬਜ਼ੀ ਬਣਦੀ ਹੈ। ਇਹ ਇਨਸ਼ਾਅੱਲਾ ਅਸੀਂ ਪਕਾਵਾਂਗੇ ਹੁਣ, ਦੇਖ ਕੇ ਆਇਆ ਕਿ ਤੋਰੀਆਂ ਕੈਸੀਆਂ ਬਣੀਆਂ, ਲੇਕਿਨ ਸੁਭਾਨ ਅੱਲਾਹ ਬਣਨਗੀਆਂ। ਕਮ ਅਜ਼ ਕਮ ਅਸੀਂ ਤੀਸਰੀ ਚੌਥੀ ਵਾਰੀ ਲਾ ਰਹੇ ਹਾਂ, ਅਤੇ 5-7 ਕਿਲੋ 10 ਕਿਲੋ 5-7 ਕਿਲੋ 10 ਕਿਲੋ ਉਤਰਦੀਆਂ। ਅਸੀਂ ਤੋਰੀਆਂ ਬਣਾਵਾਂਗੇ, ਨਾਲ ਅਸੀਂ ਬਣਾਵਾਂਗੇ ਕੀਮਾ, ਮਟਨ ਦਾ ਕੀਮਾ ਨਾਲ ਤੋਰੀਆਂ ਨਾਲ ਚਿਕਨ ਦਾ ਪਲਾਓ, ਕਿਉਂਕਿ ਇੱਕ ਮਹਿਮਾਨ ਆ ਰਿਹਾ, ਬਲਕਿ 2 ਮਹਿਮਾਨ ਆ ਰਹੇ ਨੇ। ਹਾਲੇ ਮੈਂ ਤੁਹਾਨੂੰ ਦੱਸ ਨਹੀਂ ਰਿਹਾ, ਹੋਏ ਉਹ ਨਾ ਆਣ। ਨਹੀਂ ਨਹੀਂ ਆਣਗੇ। ਇਹ ਦੇਖੋ ਨਾ, ਯਾਨੀ ਕਿ ਤੁਹਾਨੂੰ ਲੱਗਦਾ ਹੈ ਕਿ ਇਹ ਸਬਜ਼ੀ ਕੈਸੀ ਪੱਕੇਗੀ? ਖਾਸ ਕਰਕੇ ਮੇਰੀਆਂ ਭੈਣਾਂ ਜਿਹੜੀਆਂ ਘਰ 'ਚ ਹਾਂਡੀ ਬਣਾਉਂਦੀਆਂ ਨੇ, ਉਹ ਤਾਂ ਸਮਝ ਜਾਓ ਮੇਰੀਓ ਭੈਣੋ ਕਿ ਐਂਡ ਦੀ ਹਾਂਡੀ ਬਣਨ ਲੱਗੀ ਅੱਜ। ਅੱਛਾ, ਇਹ ਖਾਣ ਵਾਲੀ ਹੈ। ਆ ਵੇਖੋ ਭਾਣ ਕੱਚੀ। ਹੈਲੋ ਜੀ, ਇੱਧਰ ਆਓ ਭੈਣ ਤੇ ਭਰਾਓ, ਵੇਖੋ ਐਵੇਂ ਨਾ, ਸਿਰਫ ਕੱਦ ਉਹਦਾ ਲੰਬਾ ਹੈ, ਲੇਕਿਨ ਕੱਚੀ ਹੈ, ਯਾਨੀ ਕਿ ਪੱਕੀ ਨਹੀਂ ਹੋਈ ਹੋਈ। ਬਈ ਮੈਂ ਕਹਿੰਦਾ ਕਿ ਸੁਭਾਨ ਅੱਲਾਹ, ਕਿਆ ਬਾਤ। ਮਾਨੇ ਛੁਰੀ ਤੇ ਮੈਨੂੰ ਕੋਈ ਵੱਡੀ ਟਰੇ ਲਿਆ ਦੇ, ਪਹਿਲੇ ਤੋਰੀਆਂ ਧੋਵੋ। ਮਾਨੇ ਇੱਧਰ ਪਹਿਲੇ ਹੈਂਡ ਵਾਸ਼ ਕਰ ਤੇ ਫਿਰ ਆ ਕੇ ਤੋਰੀਆਂ ਵਾਸ਼ ਕਰ, ਉੱਤੇ ਕਰਕੇ ਤੇਰਾ ਵਹਾ ਪਹਿਲੇ ਹੈਂਡ ਵਾਸ਼ ਕਰ ਰਹੇ ਹਾਂ ਜੀ। ਚੱਲ ਇਹਦਾ ਧੋ ਤੋਰੀਆਂ। ਜੀ ਸਾਡਾ ਨਲੀ ਕੀਮਾ ਹੈ ਅੱਜ, ਨਲੀਆਂ ਕੀਮਾ ਅਤੇ ਗੁਰਦੇ ਅਸੀਂ ਅੱਜ ਬਣਾ ਰਹੇ ਹਾਂ, ਨਲੀ ਕੀਮਾ ਅਤੇ ਗੁਰਦੇ। ਠੀਕ ਹੈ ਜੀ, ਇਹ ਸਾਡੀ ਆ ਗਈ ਹਾਂਡੀ, ਕੜਾਹੀ ਲੈ ਕੇ ਆਓ। ਸਲਾਮ ਅਲੈਕੁਮ ਜੀ, ਸਭ ਭੈਣਾਂ ਭਾਈਆਂ ਨੂੰ ਸਲਾਮ ਅਲੈਕੁਮ, ਖੈਰ ਹੋਵੇ ਉਸਤਾਦ ਜੀ। ਕੀਮੇ ਚੱਲ ਰਹੇ ਨੇ? ਹਾਂਜੀ, ਉਹ ਆਪਣਾ ਮਾਨੇ ਆਇਲ ਲੈ ਕੇ ਆ, ਅਤੇ ਮਾਮਾ ਨੇ ਅੱਜ ਬਣਾਉਣਾ ਪਲਾਓ, ਚਿਕਨ ਪਲਾਓ, ਉਹ ਉੱਥੇ ਬਣਾਏਗਾ ਇੱਟਾਂ ਦੇ ਉੱਤੇ। ਲਿਆਓ ਜੀ ਮਾਮਾ ਜੀ। ਅਸਲਾਮ ਅਲੈਕੁਮ। ਵੈਰੀ ਗੁੱਡ,
लो जी ए हुंदा जे कमिटमेंट और वादा मुकम्मल हो गया बेहतरीन फजा एने गड्डी ने भी दस दिता है कि मैं ऑक्सीजन सही मिल रही है ये कौन है वेरी गुड वंडरफुल प्लेस एंड वेरी गुड घूमन फिरन वास्ते बड़ी आला जगह है वाह जफरी खान साहब कितने डेरे लाए ने तुसे आओ मेरे नाल मैं विखाव वाह जी वाह क्या बात है बिल्कुल सही मौके पे पहुंचे लेकिन भैन दे भराओ मैं चाहवांगा कि एक शॉट अजहर साहब दा भी लईए ताकि पौड़ी चढ़ के उत्ते जा के ना ते दो तोरियां मैं ताजियां तोरियां तोड़ के देना ओ भी पाओ ओ भी तोड़ी ओथो ही तोड़ियां ने असी अच्छा ये ओथो तोड़ियां ने दहाओ दर अंदरों लिया के तोरियां जी लियो जी अपनियां लगियां तोरियां उत्थे नली कीमा गुरदे नाल चिकन पलाओ नाल तोरियां इस करके के असी अपनियां लाइयां ने वाह वाह ताजियां तोरियां और घ्यो सिर्फ देसी बकरे का कीमा है जी लैम कीमा क्योंकि फनकार जेड़े ना वड्डा घट ही खांदे ने हालांकि मैं बीफ बहुत शौक ना खाना मेरे बच्चे भी खाना चाहिए हाँ जी हाँ जी बीफ बेहतरीन है वैसे तुहानू किवें आइडिया आया कि तुसीं एडी पुरसकून जगह ते हांडियां छड़नियां शुरू कर दित्तियां सारे पुछदे ने अज मैं उन्हां दी गल तुहाडे नाल कर दित्ती है की पुछदे ने कि ओह कहिंदे जफरी मेरा मतलब है सारियां गल्लां छड्ड के जदों कोई टाइम हुंदा छुट्टी दा लोग आराम करदे ने बदल गया यार कपड़ा पौना लाओ राती बदल आए ने साडे वाले नहीं बसे असीं जमा नहीं कराए पैसे बारिश दे बदल भरा नहीं पता चले गए तुहानूं पता हर चीज का बिल देना पैंदा मैं तो एक दफा रियाज कर रहा था रियाज कर रहा था तो बिजली का बिल नहीं दिया 3 माह का बिजली कट गई बिजली वाले फिर आ गए मेरे घर अच्छा अपनी पूरी गारद नाल अच्छा उन्होंने कहा खान साहब तुम्हारे घर बिजली चल रही है इस्तेमाल हो रही है कोई पखा चल रहा है मैं कहा वेख लो कोई पखा नहीं मैं इतने कला बैठा रियाज कर रहा है उन्होंने कहा नहीं रियाज कम गया जरा अच्छा मैं आपे ही कुछ कर रहा सा मैं तुहानू दसा जनाब जफरी खान साहब ओ मैं क्या ये मेरे को कोई पखा नहीं उन्हें कहा रियाज किन्दे कर रहे हो मैं कहा मेरा हारमोनियम है ते कहंदे ए हवा किन्दे दे देंदा है मैं कहा पखे थे कहंदा फिर बिल तुहानू आवेगा क्योंकि कार च एक पखा ते चल रहा है ओ भावे तुहाडे बाजी वाला पखा लो जी ए असी हुण कीमा तल रहे यानी कि भुन रहे हैं इहनू ए साडा जी तोरियां दा सिस्टम और मैं पहली दफा खावांगा जी जफरी साहब अच्छा जी ए साडा अदरक है जी ठीक है लसन जेड़ा रहा वो मैं उदा नहीं मैं बसा खांदा लसन जिन्ना भी होवे थोड़ा वैसे ते असी भोनी दे विच सारा कुछ पाने होने लेकिन अज ताडे आई खुशी दे विच मैं अज असल च ना जो तुसी ज्यादा हांडी दा टेस्ट बनाना है ना अपना भाई अजर उदो तुसी कोशिश करना है कि हर चीज जेड़ी ना ताडे गोश्त दे विच पके अक्सर औकात जेड़ियां साडियां भैणां ने या कोई लोग ने ना एक मसाला पहले बना लैंदे ठीक है ना मसाला बना के
ਤੇ ਫਿਰ ਉਹ ਚੀਜ਼ ਪਾਉਂਦੇ ਨੇ ਨਹੀਂ ਮੇਰੇ ਮੈਂ ਜਦੋਂ ਹਾਂਡੀ ਬਣਾਉਣਾ ਮੈਂ ਹਰ ਚੀਜ਼ ਕੀਮਾ ਪਹਿਲੇ ਪਾਇਆ ਨਾ ਇਹਦੇ ਚ ਅਦਰਕ ਇਹਦੇ ਚ ਲਸਣ ਇਹ ਚ ਟਮਾਟਰ ਇਹ ਚ ਪਿਆਜ਼ ਇਹ ਚ ਮਿਰਚਾਂ ਇਹ ਚ ਨਮਕ ਹਰ ਚੀਜ਼ ਕੀਮੇ ਚ ਉਹਦਾ ਫਲੇਵਰ ਆਏਗਾ ਬਿਲਕੁਲ ਤੇ ਤੁਸੀਂ ਸੁਣਾਓ ਅੱਜ ਕੱਲ੍ਹ ਕੀ ਕਰ ਰਹੇ ਹੋ ਕੋਈ ਮਤਲਬ ਮੈਂ ਜੀ ਨਵੀਂ ਚੀਜ਼ ਆ ਰਹੀ ਹੈ ਜੀ ਹਾਂ ਜੀ ਹਾਂ ਜੀ ਐਸੇ ਅਸੀਂ ਪਿਆਜ਼ ਥੋੜਾ ਜਿਹਾ ਐਡ ਕੀਤਾ ਜੀ ਹਾਂ ਕਿਉਂਕਿ ਮੈਂ ਪਿਆਜ਼ ਚੋਕੇ ਘੱਟ ਪਾਉਣਾ ਲੇਕਿਨ ਕੀਮਾ ਮੈਂ ਹੁਣ ਦੇਖਣਾ ਆਇਲ ਦੇ ਵਿੱਚ ਹੀ ਸਾਰਾ ਕੁਝ ਪੱਕ ਰਿਹਾ ਠੀਕ ਹੈ इजाजत मिली ने ऑन करता 14 अगस्त नहीं तो मैं प्रोग्राम करना जी टेक इट इजी दे नाम तो अच्छा डायरेक्टर ने गुले नोखे दस्ते चुके गर्मी सी ना असि फिर कमरे च बह के सारा कुछ बना लिया ए जी सब्ज मिर्च चुके असि ए लाल मिर्च बहुत घट पानी बिलकुल सही ठीक है हरी मिर्च जी इन बना अंगूठियां रखने का शौक सी जी हल्दी ठीक है वैसे असि कदी लाल मिर्च अंगूठिया रखी हुई सन अच्छा नग रखे सन पर माशाला मसाले रख छे ने मसाला जाती है जी खोलो तरफ वैसे मैं अंगूठी पवा दे कहो दे दड़ा मिर्च भी जबरदस्त होंगी ये भी बड़ा टेस्ट होंगे बस सारा मसाला देखो और नाल मिक्स हो रहा है नाल जी नाल साड़ा तोरियां दा मसाला बन गया की पीना की जे को पानी शानी को पीता है पीता ही पानी पीता है माशाल्लाह फ्रिज कोल मैं गया वहां उन्हें कहे जो लेना ही ले ले मैं कह नहीं मुटियारे ठंडा जूस सी मैं वो कड़े है फिर यो अपना मेहंदी असल खासा वाला जरा कल मतलब साडे को और भी गेस्ट आएगा कल या परसों ते मेरी ख्वाहिश थी दोनों नु बुलावा लेकिन नाजी डेट है ना दोनों दी लैदा लैदा सी ओ थी नहीं आंदे ज्यादा नहीं ओ कल आ रहे ना भला की हाल है साहब दी आज रिकॉर्डिंग सी एदे बावजूद आए ने ते चलो उना दा थैंक यू मेहरबानी लो जी ए ते साडा बन रहे आज सब कीमा हां कीमा नलियां नलियां कीमा गुर्दे ए साडियां तोरियां एक आइटम होर है जरा ओ उधर जाओ हां जरा भला बिल्कुल सीधा बिल्कुल सीधा चले लो जी वाह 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 अल मशहूर मामा जी ए की पका रहे हो आज मैं जी मुर्ग पुलाव पका रहे हैं मुर्ग पुलाव वेरी गुड यानी एक दो तीन तीन डिशा पक रही हैं जी जी मजेदार इस तो पहले तुसी की पका चुके हो इस तो पहले जी असि दुनिया दी हर शै पका चुके हैं हां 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 वाह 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 पता की अजर साहब असि ना पूछ लेने हां हां ਅਸੀਂ ਮਹਿਮਾਨ ਨੂੰ ਪੁੱਛ ਲੈਨੇ ਆ ਕੀ ਖਾਓਗੇ ਕੀ ਖਾਓਗੇ ਇਹ ਜਿਹੜੇ ਸਾਡੇ ਦੂਸਰੇ ਗੈਸਟ ਨੇ ਉਹਨਾਂ ਨਾਲ ਉਹਨਾਂ ਨੂੰ ਪੁੱਛਿਆ ਸੀ ਕਿ ਕੀ ਹੈ ਠੀਕ ਹੈ ਨਾ ਤੇ ਉਹ ਮੈਂ ਕਿਹਾ ਕਿ ਇਹ ਤੇ ਉਹ ਆਈਟਮ ਹੈ ਕਿ ਸਾਰੇ ਹੀ ਫਨਕਾਰ ਖਾ ਲੈਂਦੇ ਨੇ ਹਾਂ ਇਹ ਦੇਖੋ ਜੀ ਹਰ ਚੀਜ਼ ਕੈਸੀ ਖੜੀ ਖੜੀ ਹੈ ਬੇਤਰੀ ਹੈ ਹਾਂ ਦੱਸਣ ਇਹ ਤੁਸੀਂ ਮੈਨੂੰ ਆਈ ਵੱਲ ਦੱਸੇ ਤੇ ਹਾਂਡੀ ਦੁਕਾਨ ਦਾ ਮੇਰਾ ਜਿੱਤੇ ਵੀ ਖਿਆਲ ਹੈ ਹੈ ਜੀ ਪਾਣੀ ਜ਼ਰਾ ਐਡ ਕਰਤਾ ਥੋੜਾ ਜਿਹਾ ਠੀਕ ਹੈ ਜੀ ਤਾਂ ਕਿ ਇਹ ਜ਼ਰਾ ਸਾਡਾ ਥੋੜਾ ਜਿਹਾ ਜੀ ਨਲੀਆਂ ਨੇ ਨਾ ਉਹ ਗੱਲ ਜਾਣ ਗਏ ਅਸੀਂ ਹੁਣ ਚੰਗੀ ਤਰ੍ਹਾਂ ਇਹ ਦੇਖੋ ਤਰ ਅਜ਼ਰ ਭਾਈ ਜੀ ਮੈਂ ਕਹਿੰਦਾ ਕਿ ਕਦੀ ਇਸ ਤਰ੍ਹਾਂ ਦਾ ਕਲਰ ਵੇਖਿਆ ਤੁਸੀਂ ਹਾਂਡੀ ਦਾ ਨਹੀਂ ਜੀ ਹਮੇਸ਼ਾ ਲਾਲ ਸੁਰਖ ਕਲਰ ਵੇਖਿਆ ਨਹੀਂ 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 ਸਰ ਜਿਹੜਾ ਹਾਂਡੀ ਦਾ ਨਾ ਇਹ ਸਹੀ ਘਰੇਲੂ ਕਲਰ ਹੈ ਉਹ ਮੈਂ ਕਹਿ ਰਿਹਾ ਨਾ ਜਿਹੜਾ ਅਕਸਰ ਕਲਰ ਲਾਉਂਦੇ ਹੋ ਹੋਟਲਾਂ 'ਚ ਖਾਈਦਾ ਕਾਲੀ ਜੀ ਤਰੀ ਹੁੰਦੀ ਨਹੀਂ ਜੀ ਨਹੀਂ ਨਹੀਂ ਜੀ ਨਹੀਂ ਤੁਸੀਂ ਥੋੜੇ ਜਿਹਾ ਜਰਾ ਟਮਾਟਰ ਐਡ ਕਰਤੇ ਨੇ ਵਿੱਚ ਠੀਕ ਹੈ ਜੀ ਉਹ ਅਗਰ ਕੀਮਾ ਤੁਸੀਂ ਕਹੋ ਤੇ ਕੀਮਾ ਤਿਆਰ ਹੈਗਾ ਉਹ ਜਿਹੜੀਆਂ ਨਲੀਆਂ ਸੀ ਪਾਈਆਂ ਨੇ ਨਾਲ ਦੱਸਾ ਜੀ ਉਹ ਨਲੀਆਂ ਦੇ ਰਹਿਣਾ ਥੋੜੀਆਂ ਜੀਆਂ ਟਾਈਮ ਲੈਣਗੀਆਂ ਬਿਲਕੁਲ ਇਹਦਾ ਟੱਕਣ ਲਿਆਓ ਯਾਰ
बेसिकली अगर खाली कीमा होता तो साडा रह गया सुभान अल्लाह सब कलर देखो क्या बात क्या बात माशाल्लाह इन नाल फुलके होंगे या तंदूर दी रोटियां नहीं जी रोटियां रोटियां मैं चकारा नु कह के आया सा मेरी रात दी रोटी ना पकाना नहीं असि घर वालों से भी नाल भेज देंगे भैन साडी खा लेगी खुश हो जी ऐ असि हल्का जिहा पानी ला दिता है ढक्कन देंगे ताकि जरा जिहड़ियां साडियां नलियां ने मछलियां ओह जरा गल जाण असि जरा आंच हल्की कर दित्ती है ऐ जी जरा असि थोड़ा जिहा इत्थे पकदा रहे इधर इक साइड इधर जरा असि तोरियां वाले पासे होईए ऐ साडा हो गया तोरियां दा मसाला इहदे च असि हुण ऐड करांगे ऐ पिसिया अदरक लसन सी बस हसपे जायका मर्च नमक हसपे जायका क्योंकि चम्मच छोटी है तो तुम लग रहा है ऐ कलवंजी काली मर्च अच्छा ये सारा कुछ मैं अपनी जिंदगी च ना अंदाजे नाल ही अजर भाई पाया ऐ सारा प्याज हो गया ब्राउन थोड़ा जहा सुटिया जी मसाला दसा पानी की बोतल नहीं जी नहीं कदी भी नहीं कदी भी नहीं अंदाजे नाल सब अंदाजे नाल पानी लाना थोड़ा देखो जरा बेच देखो जरा क्या मसाले का खूबसूरत कलर है यार अपना मैं पानी जरा भर के दे रहे हो अजय साहब इधर आओ मैं मैं लग रहा है टमाटर घट नहीं घट रहे टमाटर नाल सही ग्रेवी बन गई हां जी हां जी सब्जी जरा नाल लिपट जाएगी ना फिर उधर जो जो मसाला बने लगता है मसाले नाल ही रोटी खा ली खाने दे बारे मेन शौक है लो जी असि तोरियां साडियां पाई मैं खान खा के चेक करांगा मिठिया नी मिठी तो रही है कर रहे ये जरा डालो ऐसे बिल्कुल मिठे नहीं लो जी हां जी उस्ताद दो खलोते नहीं किन्नू आवाज दी मामा जी जाओ इधर उधर जाओ इधर लो जी आओ जी मामा स्पीकिंग की कर रहे ने वाह जी वाह ब्लॉग किस तक पहुंचे है ओहो हो यार तुसी मैंने बड़ी भूख लवाई जा रहे हो वाह वाह माशाल्लाह जबरदस्त होनी तुसी भी जबरदस्त ला ली है सही हुण की नहीं पैगा इंदे जी पानी पैगा जी फिर चावल पैणगे अच्छा जी गोडे ते बिल्कुल तैयार होया पे माशाल्लाह ए भी वाह जी वाह लो जी ए भी ताजा दूध इधर रखो जी इधर इथे खालस लोरो वाटर सप्लाई मिल जा जो भी दुध लिया पुन लाइदा नहीं ते असी वेखो तुहानू अज दे दौर च दे रहे हैं चीज के नहीं बस मुश्किल होंदी है खालस चीज लभन लगी है भावे किसी का प्यार है ते भावे को दुध है या आटा है हां हां जी यस सर आ गया जी आ जी पाओ जी दुध जरा मैं ये दुध ऑन कर लिया लग रहे क्या बात है लो जी बचपन यादा पाओ जी पियो लो जी
ਬਚਪਨ ਦੀਆਂ ਯਾਦਾਂ ਵਿੱਚ ਆ ਦੇਖੋ ਧੂਆਂ ਨਿਕਲ ਰਿਹਾ ਬਿਲਕੁਲ ਤਾਜ਼ਾ ਆ ਲੱਗੇ ਗਰਮ ਨਹੀਂ ਕੀਤਾ ਜ਼ਾਹਿਰ ਹੈ ਜੀ ਉਹ ਪਰੋ ਪਰੋ ਭਰ ਕੇ ਪੀਓ ਜ਼ਰਾ ਉਹਨੇ ਵੀ ਮੈਂ ਤੈਨੂੰ ਦੱਸਾਂ ਖਾ ਲੈ ਫੇ ਯਾਰ ਕਿਸੇ ਨੂੰ ਨਹੀਂ ਪਚਦਾ ਹੁੰਦਾ ਮੈਂ ਨਹੀਂ ਤੁਹਾਨੂੰ ਪਚੇਗਾ ਬੜੀ ਦੇਰ ਬਾਅਦ ਤੇ ਪੀਦਰੀ ਪੀ ਰਹੇ ਬਿਸਮਿਲ੍ਲਾ ਬੇ ਵਾਹ ਵਾਹ ਜੀ ਉਹ ਖੁਸ਼ਬੂ ਉਹ ਜ਼ਾਇਕਾ ਕਿੱਥੇ ਚਲੇ ਜਾਈਏ अस्सलाम वालेकुम जी केड़ी है मैं आप ही लब लुब के पहुंचिया खास साहब तुहाडे डेरे बिस्मिल्लाह वाह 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 आओ जी मामा जी वाह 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 अस्सलाम वालेकुम अस्सलाम वालेकुम भाई मैं बागी अगली गिफ्ट रखे है मैं बागी क्या वाह बागी बुलाते हो जी ए गेस्ट हैं जेडे मैं उधर दा नाम नहीं सी ले रहा सरदार कमाल साहब जिदरबानी मैं आए ने डेरा तो बना रहे हूं की बना रहे तोड़िया अपनी लाइया ने सर्वे कराना ਪੂਰੀ ਬਣਾ ਰਹੇ ਆ ਤੇ ਤੁਹਾਡੇ ਆਸੇ ਨਲੀਆਂ ਕੀਮਾ ਬਣਾ ਓਏ ਵਾਹ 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 ਸੁਭਾਨ ਅੱਲਾ ਆ ਦੇਖੋ ਲਸਣ ਵੇਖੋ ਕਿਹਦਾ ਮੈਂ ਕਹਿੰਦਾ ਸੁਭਾਨ ਅੱਲਾ ਜ਼ਿੰਦਾ ਲਸਣ ਜ਼ਿੰਦਾ ਲਸਣ ਠੀਕ ਹੈ ਜੀ ਨਾਲ ਤੁਹਾਡੇ ਲਈ ਮਾਮਾ ਆਪਣੇ ਤੌਰ ਤੇ ਚਿਕਨ ਦਾ ਪਲਾਉ ਬਣਾ ਭਾਈ ਮੈਂ ਕਹਿੰਦਾ ਲਸਣ ਵੀ ਤੁਸੀਂ ਦਾ ਆਪਣਾ ਰਿੰਨਾ ਰਾਏ ਦੇ ਖਰਗਾ ਪਾਇਆ ਆਹ ਆਲਾ ਪਾਇਆ ਆਜੋ ਇੱਧਰ ਹੁਣ ਦੱਸੋ ਪੀਣਾ ਕੀ ਜੀ ਮੈਂ ਯਾਰ ਪਾਣੀ ਪੀਆਂਗਾ ਤੇ ਰੋਟੀ ਮੈਂ ਕੱਲ ਦੀ ਨਹੀਂ ਖਾਧੀ ਹੋਈ ਮੈਂ ਬੰਦ ਦੇਖੋ ਤੇਰੇ ਨਾਲ ਬਾਅਦ ਅਸ ਲਓ ਜੀ ਜਰਾ ਚੈੱਕ ਕਰੀਏ ਤੋਰੀਆਂ ਸਾਡੀਆਂ ਇਹ ਦੇਖੋ ਜੀ ਜਰਾ ਪਾਣੀ ਕਿੰਨਾ ਛੱਡਿਆ ਕਿੰਨੀਆਂ ਸਨ ਭਰ ਗਈਆਂ ਸਨ ਇਹ ਹੁਣ ਪੱਕ ਰਹੀਆਂ ਨੇ ਇਹ ਤੇ ਪੂਰੀਆਂ ਹੀ ਨਹੀਂ ਆ ਰਹੀਆਂ ਸੀ ਦੇਖ ਕੇ ਤੇ ਹੁਣ ਵੇਖੋ ਅਸਾਂ ਸਭ ਆ ਕੇ ਜਰਾ ਲੋ ਹਾਂਡੀ ਤੇ ਅੱਧੀ ਹੋ ਗਈ ਆਪਣੀਆਂ ਤੋਰੀਆਂ ਆਪ ਲਾਈਆਂ ਨੇ ਮੈਂ ਕਿੰਨਾ ਕਿ ਦੇਖੋ ਨਾ ਤੁਸੀਂ ਆਪਣੀਆਂ ਤੋਰੀਆਂ ਆਪ ਲਾਈਆਂ ਨੇ ਤੇ ਮੈਂ ਇੱਕ ਰੇੜੀ ਵਾਲੂ ਪੁੱਛਿਆ ਮੈਂ ਭਾ ਕਿਵੇਂ ਤੋਰੀਆਂ ਕਹਿੰਦਾ ਜੀ ਕਰਜ਼ਾ ਚੁੱਕ ਯਾਨੀ ਕਿ ਕਿਵੇਂ ਤੋਰੀਆਂ ਕਹਿੰਦਾ ਕਿਵੇਂ ਤੋਰੀਆਂ ਕਹਿੰਦਾ ਕਰਜ਼ਾ ਚੁੱਕ ਹਾਂ ਹਾਂਜੀ ਸੋਨਾ ਮਰ ਰਹੀ पुदने की फसल भी जवान की कौन पिंड वाले हो बादशाह बहुत चंगा काम किया बल्कि फनकारा ਇੱਕ ਰਾਹ ਵਿਖਾਇਆ ਕਿ ਖੁਦਾ ਦਾ ਵਾਸਤਾ ਡੈਫੀਨਿਟਲੀ ਪਾਣ ਤੇ ਸਾਰੇ ਪੈਸੇ ਖਰਚ ਨਾ ਦਿਓ ਕੁਝ ਬਣਾਓ ਨਹੀਂ ਹਾਂਜੀ ਮੈਨੂੰ ਜਿਹੜਾ ਲੋਕਾਂ ਦੇ ਇੱਕ ਜ਼ਿਹਨ ਚੱਲ ਰਿਹਾ ਕਿ ਐਕਟਰਾਂ ਦਾ ਬੈਨੀਫਿਟ ਹੁੰਦਾ ਹੈ ਜਾਂ ਫਲਾਣਾ ਹੁੰਦਾ ਹੈ ਮੈਂ ਕੋਈ ਬਹੁਤਾ ਅਮੀਰ ਨਹੀਂ ਹੈਗਾ ਲੇਕਿਨ ਸ਼ੁਕਰ ਅਲਹਮਦੁਲਿਲਾ ਹੈ ਕਿ ਅਸੀਂ ਚਲੋ ਸਾਡੇ ਫੈਮਿਲੀ ਨਾਲ ਸਾਡੇ ਜੁੜਦੀ ਹੈ ਸ਼ੁਕਰ ਹੈ ਗੱਲ ਹੋਏ ਵੇ ਕਿ ਅੱਲਾ ਦੀ ਜ਼ਾਤ ਤੇ ਕਰਮ ਕੀਤਾ ਹੈ ਰਹਿਮ ਕੀਤਾ ਹੈ ਤਰਸ ਕੀਤਾ ਹੈ ਤੇ ਪੁੱਤਰ ਬਣਾਣਾ ਚਾਹੀਦਾ ਸਾਰਾ ਕੁਝ ਬਣਾਣਾ ਵੀ ਚਾਹੀਦਾ ਹੈ ਔਰ ਅੱਛੀ ਗੱਲ ਹੈ ਹੁਣ ਤੁਸੀਂ ਆਪਣਾ ਸੁੱਖ ਨਾਲ ਬੈਠ ਰਹੇ ਨਿੰਬੂ ਜ਼ਰਾ ਸਈਆਂ ਜੀ ਕੇ ਨਾਮ ਲਿਖ ਦੇ ਨਿੰਬੂ ਲੱਗੇ ਨੇ ਪਾਣੀ ਲੱਗਾ ਹੋਏ ਲੋ ਜੀ ਤਾਜ਼ਾ ਬਤਾਉਂਗੇ ਉਹ ਬਕਾਇਦਾ ਦੇਖੋ ਨਾ ਸਬਜ਼ੀ ਸਾਡੇ ਕੋਲ ਪਹੁੰਚਦੀ ਏ ਉਦਾਸ ਹੋ ਕੇ ਸਫ਼ਰ ਕਰਕੇ ਥੱਕ ਕੇ ਅੱਜ ਅਸੀਂ ਸਬਜ਼ੀ ਕੋ ਪਹੁੰਚੇ ਅੱਜ ਅੱਛਾ ਸਬਰੀ ਕਿਹੜੀ ਕਿਹੜੀ ਸਬਜ਼ੀ ਬੀਜੀ ਤੁਸੀਂ ਬਸ ਠੀਕ ਹੋ ਗਿਆ ਛੱਡ ਦੇ ਮੇਰੇ ਕੱਲ੍ਹ ਦੇ ਬਣ ਗਈ ਸਾਡੀ ਉਹ ਖਾ ਲਾ ਜਾ ਥੋੜ੍ਹੀ ਯਾਰ ਬੜਾ ਸੋਹਣਾ ਇੱਧਰ ਲਿਆ ਜੀ ਸਾਨੂੰ ਗਿਫਟ ਹੋਇਆ ਅੱਛਾ ਜੀ ਹਾਂਜੀ ਇਹ ਕਿੱਥੋਂ ਜੀ ਇਹ ਬਾਰਸ਼ ਨੇ ਆ ਰਹੀ ਹੈ ਨਾ ਮੂਨ ਮਾਰ ਕੇ ਬਾਰਸ਼ ਨੇ ਆ ਰਹੀ ਇਹ ਉਹਨਾਂ ਨੇ ਗਿਫਟ ਭੇਜਿਆ ਜੀ ਵਾਹ ਵਾਹ ਵਾਹ
ਓਏ ਬੱਕਰੇ ਹਸਨ ਭਾਈ ਥੈਂਕ ਯੂ ਯਾਰ ਤੇਰਾ ਤੁਸੀਂ ਬੱਕਰਾ ਨਾ ਭੇਜਣਾ ਮੈਨੂੰ ਬਸ ਉਹਦੀ ਨਿਹਾਰੀ ਭੇਜਣਾ ਬਹੁਤ ਸੋਹਣਾ ਜੀ ਬਹੁਤ ਸੋਹਣਾ ਜੀ ਮਾਸ਼ਾਅੱਲਾ ਮਾਸ਼ਾਅੱਲਾ ਅੱਲਾ ਰਸੀਵ ਕਰੇ ਜੀ ਇਹ ਬੀ ਬਣ ਗਿਆ ਫਲੀ ਦਾ ਆਹ ਦੇਖੋ ਉਗ ਪੈਣੀ ਇਹ ਬੀ ਬਣ ਗਿਆ ਹੈ ਵਾਹ ਹੁਣ ਅਸੀਂ ਅੱਗੋਂ ਫਿਰ ਬੀਜ ਇਹਦਾ ਲੈ ਲਾਂਗੇ ਨਾ ਵੇਖੋ ਫਿੰਗਰ ਫਿਸ਼ ਫਿੰਗਰ ਫਿਸ਼ ਉਹਨੇ ਆਪਣਾ ਜਿਹੜਾ ਲੇਡੀ ਫਿੰਗਰ ਲੇਡੀ ਫਿੰਗਰ ਉਹ ਕੀ ਹੋਇਆ ਉਸ ਕੋ ਬਾਹਰ ਆ ਰਿਹਾ ਮਜ਼ਾ ਆ ਰਿਹਾ ਤੁਹਾਡੀ ਇਹ ਬੀ ਇਹ ਪੀ ਲਾ ਲਾ ਵਿੱਚ ਨਹੀਂ ਤੋਰੀਆਂ ਤੋਰੀਆਂ ਦਾ ਬੀ ਇਹ ਲੈ ਇੰਨੀ ਤਾਜ਼ਾ ਬੰਦ ਇਹਨੇ ਚ ਬੀ ਕਢਾ ਲਵਾਂ ਇੱਕ ਬੋਟੀ ਪਾ ਲਈ ਇਹ ਦੇਖੋ ਜੀ ਬਾਹਰ ਹੋ ਰਹੀ ਹੈ ਨਾ ਦੇਖੋ ਦੇਖੋ ਯਾਰ ਇਹ ਪਿੰਡੀ ਇਹ ਦੇਖੋ ਐ ਪਿੰਡੀ ਮਿੱਠਾ ਪਾਣੀ ਹੈ ਨਾ ਹਾਂਜੀ ਇਹ ਨਹੀਂ ਇਹ ਮਿੱਠਾ ਪਾਣੀ ਹੈ ਟੂਲ ਦਾ ਅੱਛਾ ਜੀ ਦਰਿਆਈ ਨਹਿਰ ਦਾ ਪਾਣੀ ਨਹੀਂ ਨਾ ਲੱਗਦਾ ਮਗਰ ਜ਼ਮੀਨ ਖੁੱਲੀ ਜ਼ਮੀਨ ਬਿਹਤਰੀਨ ਮੈਂ ਕਹਿੰਦਾ ਕਿ ਜਦੋਂ ਦੀ ਕਾਇਨਾਤ ਬਣੀ ਹੈ ਉਦੋਂ ਦੀ ਮੇਰਾ ਹਿਸਾਬ ਅੱਲਾ ਨੇ ਰੱਖਿਆ ਸੀ ਮਾਸ਼ਾਅੱਲਾ ਕੋਲ ਪਹਿਲੀ ਨਹੀਂ ਹੈ ਕਿ ਆਪ ਤੁਸੀਂ ਆਹ ਤੁਹਾਨੂੰ ਦਿਖਾਵਾਂ ਘਰੇ ਲੈ ਐਸਾ ਅਮਰੂਦ ਹੈ ਕਿ ਪੂਰੇ ਅਮਰੂਦ ਚ ਐਵੇਂ 4-5-6 ਬੀ ਨੇ ਬਸ ਤੇ ਮਿੱਠਾ ਅਮਰੂਦ ਉਹ ਦੇਖੋ ਕਿਹਦਾ ਲੱਗਾ ਮਿਰਚਾਂ ਵੀ ਨਜ਼ਰ ਆ ਗਈਆਂ ਸਬਜ਼ ਮਿਰਚਾਂ ਵੀ ਆਈਆਂ ਉਹ ਲੱਗੀਆਂ ਨੇ ਆਹੋ ਉਹ ਦੇਖੋ ਛੋਟੀ ਛੋਟੀ ਫੁੱਲ ਤੋੜ ਦੇ ਅਸੀਂ ਹੁਣ ਲਾਈਆਂ ਨੇ ਤੁਹਾਡੇ ਆਉਣ ਤੋਂ ਪਹਿਲੇ ਕਿਉਂਕਿ ਤੁਸੀਂ ਥੋੜਾ ਲੇਟ ਹੋ ਗਏ ਸੀ ਉਹ ਵਿੱਚ ਇੱਕ ਤੋਰਾ ਵੀ ਹੈ ਉਹ ਅਸੀਂ ਬੀ ਬਣਾ ਰਹੇ ਨਾ ਤੋਰਾ ਬੋਰਾ ਦੇਖੋ ਨਾ ਸਾਹਮਣੇ ਦੇਖੋ ਵੱਡਾ ਅਸੀਂ ਇਹਦਾ ਬੀ ਬਣਾ ਰਹੇ ਦੇਖੋ 5-6 ਕਿਲੋ ਪਈਆਂ ਅੰਦਰ ਨੂੰ ਬਹਾਂ ਗਿਆ ਸਭ ਇਹ ਕਰੇਲੇ ਨੇ ਗਿਆ ਦੇਖੋ ਲਓ ਕੋਲ ਬੱਚੋ ਇਹ ਦੇਖੋ ਲੱਗਿਆ ਕਰੇਲੇ ਇਹ ਪਠਾਨ ਹੋਣ ਦੀ ਵਜ੍ਹਾ ਨਾਲ ਲਾਲ ਸੁਰਖ ਹੋਏ ਇਹ ਚੀਜ਼ਾਂ ਵੀ ਅਸਲ ਖਾ ਰਿਹਾ ਇਸ ਵਜ੍ਹਾ ਤੋਂ ਪਾਣੀ ਇਹ ਦੇਖੋ ਜੀ ਤੋਰੀ ਮਾਸ਼ਾਅੱਲਾ ਹੋਰ ਨਵਾਜ਼ੇ ਜੀ ਹੋਰ ਨਵਾਜ਼ੇ ਬੜਾ ਅੱਛਾ ਮਾਸ਼ਾਅੱਲਾ ਅੰਗੂਰ ਜੀ ਅਸੀਂ ਤਿੰਨਾ ਚਾਰਾਂ ਬੇਲਾਂ ਤੋਂ ਤੁਹਾਨੂੰ 2-2.5 ਮਣ ਅੰਗੂਰ ਲਾਇਆ ਸੀ ਉਹ ਮੁੰਡਿਆਂ ਨੂੰ ਹੋਰ ਆਂਡੀ ਵੀ ਲੱਗਿਆ ਜੀ ਇਹ ਵੇਖੋ ਬੜੀ ਪਹਿਚਾਨ ਤੇ ਮੈਂ ਕਹਿੰਦਾ ਭਲਾ ਤੁਹਾਨੂੰ ਦੁੱਧ ਪਿਆਵਾ ਚੈੱਕ ਕਰੋ ਭਲਾ ਖਾ ਲੈ ਲਿਆ ਮਾਨੇ ਦਾ ਦੁੱਧ ਲਿਆ ਯਾਰ ਮਾਨੇ ਲਿਆ ਖਾ ਬਈ ਦੁੱਧ ਭਾਜੀ ਹੈਂਡ ਵਾਸ਼ ਕਿਤੇ ਜੀ ਭਾਜੀ ਕਿਤੇ ਨਹੀਂ ਹੈਂਡ ਵਾਸ਼ ਬੜਾ ਤੇਰਾ ਹੈਂਡ ਪੰਪ ਵਰਗਾ ਮੂੰਹ ਹੈ ਤੂੰ ਸਾਨੂੰ ਹੈਂਡ ਵਾਸ਼ ਕਹਿ ਰਹੀ ਹੈ ਪੰਪ ਹੀ ਕਮਾਂਦਾ ਬਿਸਮਿਲਲਾ ਜੀ ਪੀਓ ਸੋ ਬਿਸਮਿਲਲਾ ਅਸਤੇ ਪੀਤਾ ਗਏ ਮੈਂ ਜੀ ਸਾਨੂੰ ਬਿਲਕੁਲ ਸੋ ਪੀ ਲੋ ਇੱਕ ਗਲਾਸ ਮਗਰ ਹੈ ਜੀ ਪਹਿਲੇ ਵੇਖੀ ਨਤੀਜਾ ਖਾਲਸ ਗੁਜਰ ਖਾਲਸ ਦੁੱਧ 24 ਕੈਰਟ 24 ਕੈਰਟ ਸਹੀ ਹੈ ਗੱਲ ਨਹੀਂ ਨਾ ਸੁਣਾਓ ਸੁਣਾਓ ਜੀ ਔਰ ਮੈਂ ਇੱਕ ਗੱਲ ਕਹਿਣਾ ਚਾਹਾਂਗਾ ਕਿ ਮੈਂ ਬੜੇ ਅਰਸੇ ਬਾਅਦ ਇਹ ਸਹੀ ਦੁੱਧ ਪੀਤਾ ਕਿਉਂਕਿ ਮੈਂ ਆਪਣੇ ਪਿੰਡ ਵੀ ਗਿਆ ਮੈਂ ਆਪਣੇ ਹੱਥੀ ਮੱਝ ਚੋਈਏ ਦੁੱਧ ਚ ਹੁਣ ਸਮੈਲ ਆਉਣਾ ਸ਼ੁਰੂ ਹੋ ਗਈ ਉਹਦੀ ਵਜ੍ਹਾ ਕਿ ਇਹ ਜਿੰਨਾ ਕੁ ਅਸੀਂ ਇਹ ਸਪਰੇ ਦਵਾਈਆਂ ਜਾਨਵਰਾਂ ਨੂੰ ਗੰਦਾ ਪਾਣੀ ਪਿਆਉਂਦੇ ਹਾਂ ਨਾ ਉਹਦੀ ਵਜ੍ਹਾ ਨਾਲ ਉਹ ਫਿਰ ਦੁੱਧ ਚ ਅਸਰ ਆਉਂਦਾ ਇੱਥੇ ਮੇਰੇ ਖਿਆਲ ਇਸ ਇਲਾਕੇ ਦਾ ਪਾਣੀ ਵੀ ਬਹੁਤ ਅੱਛਾ ਬਿਲਕੁਲ ਸਾਫ਼ ਇਹ ਮੇਰੇ ਖਿਆਲ ਸਪਰੇ ਸਪਰੂ ਨਹੀਂ ਇੱਥੇ ਕਰਦੇ ਹਾਂ ਬਹੁਤ ਆਲਾ ਦੁੱਧ ਹੈ ਤੇ ਭਾਈ ਸਰਦਾਰ ਕੱਲ੍ਹ ਕੀ ਕਰ ਰਹੇ ਹੋ ਮੈਂ ਜੀ ਆਪਣਾ ਦੁਨੀਆ ਨਿਊਜ਼ ਤੇ ਸ਼ੋਅ ਚੱਲ ਰਿਹਾ ਮੇਰਾ ਮਜ਼ਾਕਰਾ ਅੱਛਾ ਅਗਲੇ ਮਹੀਨੇ ਰਿਲੀਜ਼ ਹੋ ਜਾਏਗੀ ਡਰਾਮੇ ਵਾਲੇ ਹਰੀਸ਼ ਵਰਮਾ ਸਾਹਿਬ ਨੇ ਉਹਦੇ ਚ ਕਿੰਨਾ ਦੀ ਪ੍ਰੋਡਕਸ਼ਨ ਸੀ ਉਹ ਪ੍ਰੋਡਕਸ਼ਨ ਜੀ ਇੱਥੋਂ ਪਾਕਿਸਤਾਨ ਤੋਂ ਅਜ਼ਰ ਬੱਟ ਸਾਹਿਬ ਨੇ ਰੂਬੀ ਅਨਮ ਸਾਹਿਬਾ ਨੇ ਅੱਛਾ ਤੇ ਬਾਕੀ ਉੱਥੋਂ ਚੜ੍ਹਦੇ ਪੰਜਾਬ ਤੋਂ ਲੋਕ ਨੇ ਹਾਂਜੀ ਉਹ ਬੜੀ ਅੱਛੀ ਇੱਕ ਮੂਵੀ ਬਣੀ ਮੈਂ ਉਹਦੀ ਪਿਛਲੇ ਦਿਨ ਡਬਿੰਗ ਕੀਤੀ ਹੈ ਡੱਬ ਹੋ ਗਈ ਹੈ ਹੁਣ ਉਹਦਾ ਸ਼ੂਟ ਕੀਤਾ ਫੋਟੋ ਸ਼ੂਟ ਕੀਤਾ ਪੋਸਟਰ ਲਈ ਅਤੇ ਉਹ ਸ਼ਾਇਦ ਅਸੀਂ ਉਹਦਾ ਇੱਕ ਗਾਣਾ ਕਰਨ ਲਈ ਹੁਣ ਕੈਨੇਡਾ ਜਾਣਾ ਅਤੇ
ਸੁਣੋ ਟੀਵੀ ਤੇ ਵੀ ਤੁਸੀਂ ਕਰ ਰਹੇ ਸੀ ਉਹ ਸ਼ੋਅ ਕਿਉਂ ਛੱਡਿਆ ਜੀ ਉਹ ਸ਼ੋਅ ਮੈਂ ਪੈਸੇ ਨਹੀਂ ਸੀ ਦਿੰਦੇ ਨਹੀਂ ਨਹੀਂ ਪੈਸੇ ਮੈਂ ਵੀ ਵੈਸੇ ਹੀ ਹੱਸ ਰਿਹਾ ਹਾਂਜੀ ਉਹ ਨਹੀਂ ਅਸੀਂ ਗੱਲ ਪੈਸੇ ਤੇ ਗੁੱਡ ਪੇ ਮਾਸਟਰ ਨੇ ਜੀ ਅਰਜ਼ ਵੇਖੋ ਉਹਨਾਂ ਡਿਊਟੀ ਬਹੁਤ ਜ਼ਿਆਦਾ ਲੰਬੀ ਸੀ ਤੇ ਮੈਂ ਹੁਣ ਆਪਣੀ ਉਮਰ ਦੇ ਤਕਾਜ਼ੇ ਦੇ ਮੁਤਾਬਕ ਅਸੀਂ ਅੱਜ ਹੀ ਮੰਨੇ ਹੋ ਤੁਸੀਂ ਤੁਸੀਂ ਚੜ੍ਹਦੇ ਸੂਰਜ ਅਸੀਂ ਲੈਂਦੇ ਪਰਛਾਵੇਂ ਹਾਏ ਹਾਏ ਹਾਂਜੀ ਤੇ ਹੁਣ ਸਾਡੇ ਕੋਲ ਇੰਨੀ ਡਿਊਟੀ ਹੁੰਦੀ ਨਹੀਂ ਗੀ ਨਹੀਂ ਨਹੀਂ ਅਜ਼ਰ ਸਾਹਿਬ ਆਪਣਾ ਅਜ਼ਰ ਭਾਈ ਮੈਂ ਕਹਿਣਾ ਚਾਹਾਂਗਾ ਕਿ ਸਰਦਾਰ ਕਮਾਲ ਸਾਹਿਬ ਸਾਡੀ ਥੀਏਟਰ ਇੰਡਸਟਰੀ ਦੇ ਉਹ ਐਕਟਰ ਹੋਏ ਨੇ ਕਿ ਜਿਨ੍ਹਾਂ ਦਾ ਡਰਾਮਾ 500-500 ਸ਼ੋਅ ਚੱਲੇ ਹੈ ਬੇਸ਼ੱਕ ਐਸੀ ਸਾਲ ਚ 365 ਦਿਨ ਹੁੰਦੇ ਨੇ ਯਾਨੀ ਕਿ 2-2 ਸਾਲ ਡੇਢ ਡੇਢ ਸਾਲ ਢਾਈ ਢਾਈ ਸਾਲ ਪੰਜ ਸਾਲ ਡਰਾਮਾ ਕਿਹੜਾ ਸੀ ਭਾਈ ਜਨਮ ਕੀ ਮੈਲੀ ਚਾਦਰ 5 ਸਾਲ ਚੱਲਿਆ ਹੁਣ ਜਿਹੜਾ ਮੌਜੂਦਾ ਥੀਏਟਰ ਹੈ ਇਹਦੇ ਬਾਰੇ ਕੀ ਕਹੋਗੇ ਤੁਸੀਂ ਇਹ ਤੁਸੀਂ ਕਹੋਗੇ ਕਿਉਂਕਿ ਮੈਨੂੰ ਤਾਂ ਸਾਲ ਹੋ ਗਏ ਮੈਂ ਥੀਏਟਰ ਨਹੀਂ ਕਰ ਰਿਹਾ ਮੈਂ ਤਾਂ 3-4 ਸਾਲ ਤੋਂ ਲਾਹੌਰ ਥੀਏਟਰ ਕੀਤਾ ਹੀ ਨਹੀਂ ਹੈਗਾ ਤੁਹਾਨੂੰ ਪਤਾ ਹੈ ਯਾਨੀ ਕਿ ਆਊਟਡੋਰ ਹੈ ਅਰਜ਼ੀ ਵੀ ਕਿ ਤੁਸੀਂ ਦੇਖੋ ਨਾ ਇਸ ਕੰਮ ਦਾ ਹਿੱਸਾ ਹੋ ਤੁਸੀਂ ਅਲਹਮਦੁਲਿਲਾ ਸੁਪਰ ਸਟਾਰ ਹੋ ਥੀਏਟਰ ਜਾਣੇ ਪਹਿਚਾਣੇ ਜਾਂਦੇ ਹੋ ਜੀ ਜੀ ਠੀਕ ਹੈ ਜੀ ਪੂਰੀ ਦੁਨੀਆ ਤੁਹਾਨੂੰ ਜਾਣਦੀ ਮਾਸ਼ਾਅੱਲਾ ਤੇ ਸਿਰਫ ਰਿਕੁਐਸਟ ਮੇਰੀ ਸਾਰੇ ਭਰਾਵਾਂ ਦੀ ਇਹੀ ਹੁੰਦੀ ਕਿ ਯਾਰ ਥੀਏਟਰ ਨੂੰ ਥੀਏਟਰ ਰਹਿਣ ਦਿਓ ਉਹ ਜਦੋਂ ਅਸੀਂ ਗੱਲਬਾਤ ਕਰ ਰਹੇ ਨਾ ਵਿੱਚ ਕੋਈ ਐਸੀ ਨਜ਼ੇਬਾ ਗੁਫ਼ਤਗੂ ਹੋ ਜਾਂਦੀ ਹੈ ਨਜ਼ੇਬਾ ਹਰਕਤ ਹੋ ਜਾਂਦੀਆਂ ਨੇ ਫਿਰ ਗਾਣੇ ਜਿਹੜੀਆਂ ਸਾਡੀਆਂ ਏਡੀ ਏਡੀ ਸੁੰਦਰ ਫਨਕਾਰ ਹੈ ਸਾਡੀ ਖੂਬਸੂਰਤ ਫਨਕਾਰ ਹੈ ਤੁਹਾਨੂੰ ਕਿਹੜੀ ਪਸੰਦ ਹੈ ਇਹਨਾਂ ਸਾਰਿਆਂ 'ਚ ਮੈਨੂੰ ਤਾਂ ਫਿਰ ਬਾਕੀ ਦੇ ਦਿਓ ਪੂਰਾ ਨਹੀਂ ਯਾਰ ਪਿੱਛੇ ਕੋ ਲਾਹੌਰ ਦੇ ਥੀਏਟਰਾਂ ਤੇ ਰੇਟ ਸ਼ੇਟ ਹੋਈ ਸੀਲ ਕੀਤੇ ਗਏ ਫਿਰ ਬੜੀ ਇੱਕ ਅਜੀਬ ਜੀ ਮੈਨੂੰ ਗੱਲ ਲੱਗੀ ਬੜੀ ਅਫਸੋਸਨਾਕ ਗੱਲ ਲੱਗੀ ਕਿ ਜਿਹੜੀ ਇਹ ਗੁਜਰਾਂ ਵਾਲੇ ਮਤਲਬ ਉਹਨਾਂ ਨੇ ਪੁਲਿਸ ਨੇ ਛਾਪਾ ਮਾਰ ਕੇ ਤੇ ਉਹ ਐਕਟਰਾਂ ਨੂੰ ਵੀ ਅਰੈਸਟ ਕੀਤਾ ਮੈਨੂੰ ਇਸ ਗੱਲ ਦੀ ਸਮਝ ਨਹੀਂ ਲੱਗਦੀ ਕਿ ਬਈ ਗਵਰਨਮੈਂਟ ਹੈ ਯਾਨੀ ਕਿ ਅਗਰ ਮਤਲਬ ਤੁਸੀਂ ਇੱਕ ਤਹਿਰੀਰ ਭੇਜ ਦਿਓ ਕਿ ਵੀ ਕੱਲ ਸੇ ਡਰਾਮਾ ਨਹੀਂ ਹੋਊਗਾ ਤੇ ਤੁਹਾਨੂੰ ਲੱਗਦਾ ਕੋਈ ਡਰਾਮਾ ਕਰੇਗਾ ਹੀਰੇ ਵਰਗਾ ਫਨਕਾਰ ਪਹਿਲੇ ਗੁਆ ਬੈਠੇ ਮਸਤਾਨਾ ਸਾਹਿਬ ਬਿਲਕੁਲ ਕਿ ਮਸਤਾਨਾ ਸਾਹਿਬ ਨੂੰ ਸਿਰਫ ਇੱਕ ਪੁਲਿਸ ਵਾਲੇ ਨੇ ਆ ਕੇ ਥੱਪੜ ਮਾਰਿਆ ਸੀ ਤੌਬਾ ਅਸਤਗਫਾਰ ਤੌਬਾ ਅਸਤਗਫਾਰ ਠੀਕ ਹੈ ਜੀ ਉਹਨੂੰ ਨਹੀਂ ਸੀ ਪਤਾ ਇਹ ਕੌਣ ਨੇ ਉਹ ਇੱਕ ਥੱਪੜ ਉਹਨਾਂ ਦੀ ਜ਼ਿੰਦਗੀ ਚੇਂਜ ਕਰ ਗਿਆ ਉਹ ਥੀਏਟਰ ਹੀ ਯਾਨੀ ਕਿ ਥੀਏਟਰ ਹੀ ਛੱਡ ਗਏ ਏਡਾ ਵੱਡਾ ਸੁਪਰ ਸਟਾਰ ਅੱਲਾਹ ਨੂੰ ਪਿਆਰੇ ਹੋ ਗਏ ਵਾਹ ਠੀਕ ਹੈ ਜੀ ਖੁਦਾ ਦਾ ਵਾਸਤਾ ਜੀ ਅਸੀਂ ਬਿਲਕੁਲ ਨਾਜ਼ੁਕ ਲੋਕ ਹੁੰਦੇ ਨੇ ਨਹੀਂ ਤੁਸੀਂ ਹਮਸਾਇਆ ਮੁਲਕ 'ਚ ਵੀ ਤੇ ਗਏ ਹੋ ਨਾ ਮੈਂ ਬੰਬੇ 6 ਮਹੀਨੇ ਰਹਿ ਕੇ ਆਇਆ ਹਾਂਜੀ ਦੇਖੋ ਕੀ ਮੈਂ ਉਹਨਾਂ ਦੀ ਹੁਣ ਫਿਲਮਾਂ ਵੀ ਕਰ ਰਿਹਾ ਉਹਨਾਂ ਦੇ ਉੱਥੇ ਕੀ ਉੱਥੇ ਤੁਸੀਂ ਵੇਖਦੇ ਹੋ ਕਿ ਫਨਕਾਰ ਦੀ ਕੀ ਰਿਸਪੈਕਟ ਹੈ ਕੀ ਆਉਣ ਵਾਲੇ ਅਰਜ਼ੀ ਕਰ ਰਹੇ ਆ ਕਿ ਮੈਂ ਜਦੋਂ ਗਿਆ ਬੰਬਈ ਠੀਕ ਹੈ ਜੀ ਉਹ ਜਿਹੜਾ ਮੁੰਡਾ ਮੈਨੂੰ ਲੈਣ ਆਇਆ ਸੀ ਪਹਿਲਾਂ ਉਹਨੇ ਮੇਰੇ ਪੈਰਾਂ ਨੂੰ ਹੱਥ ਲਾ ਕੇ ਇੰਜ ਕੀਤਾ ਫਿਰ ਮੇਰੇ ਗੋਡੇ ਨੂੰ ਹੱਥ ਲਾ ਕੇ ਕੀਤਾ ਮੈਂ ਕਿਹਾ ਕੋ ਫਨਕਾਰ ਹੈ ਉਹ ਮੈਨੂੰ ਪਤਾ ਲੱਗਿਆ ਫਨਕਾਰ ਨਹੀਂ ਸਿਰਫ ਪ੍ਰੋਡਕਸ਼ਨ ਵਾਲਾ ਅੱਛਾ ਮੇਰੇ ਨਾਲ ਨਾ ਜੈਨੂਇਨ ਵਾਕਿਆ ਹੋਇਆ ਹੈ ਮੇਰੇ ਨਾਲ ਜੈਨੂਇਨ ਵਾਕਿਆ ਹੋਇਆ ਹੈ ਬੰਬੇ ਏਅਰਪੋਰਟ ਦੇ ਉੱਤੇ ਉਹਨਾਂ ਦਾ ਸੁਪਰ ਸਟਾਰ ਵਿਲਨ ਆਸ਼ੂਤੋਸ਼ ਰਾਣਾ ਬੜਾ ਵੱਡਾ ਵਿਲਨ ਤਾਮਿਲ ਚ ਵੀ ਬੜਾ ਫਨਕਾਰ ਮੈਂ ਕਹਿੰਦਾ ਕਿ ਉਹ ਕਲਾਕਾਰ ਹੋਏ ਨੇ ਕਿ ਜਿਨ੍ਹਾਂ ਨੇ ਤਕਰੀਬਨ 3 ਸਾਲ ਬਾਲੀਵੁੱਡ ਚੋਂ ਬੈਸਟ ਵਿਲਨ ਅਵਾਰਡ ਚੁੱਕਿਆ ਠੀਕ ਹੈ ਅਸੀਂ ਉੱਥੇ ਆਉਣਾ ਸੀ ਅੰਮ੍ਰਿਤਸਰ ਤੇ ਅਸੀਂ ਉੱਥੇ ਗਏ ਤੇ ਮੇਰਾ ਧਿਆਨ ਪਿਆ ਤੇ ਬਦਰ ਕਹਿੰਦਾ ਯਾਰ ਤੂੰ ਜ਼ਿਆਦਾ ਫਿਲਮਾਂ ਵੇਖਣਾ ਤੇ ਤੂੰ ਪਛਾਣ ਲੈਣਾ ਤੇ ਮੈਂ ਨਾ ਇੰਝ ਗਿਆ ਉਹਨਾਂ ਦੇ ਕੋਲ ਤੇ ਮੈਂ ਜਾ ਕੇ ਉਹਨਾਂ ਨੂੰ ਮਿਲਿਆ ਮੈਂ ਕਿਹਾ ਦਾਦਾ ਬਹੁਤ ਬੜੇ ਕਲਾਕਾਰ ਹੈ ਇਹ ਹੈ ਉਹ ਹੈ ਮੈਂ ਇੰਨੀ ਗੱਲ ਕਰ ਰਿਹਾ ਇੰਨੀ ਦੇਰ 'ਚ ਨਾ ਬਦਰ ਨੇ ਉਹਨੂੰ ਕਿਤੇ ਕਿਹਾ ਕਿ ਇਹ ਜ਼ਫਰੀ ਖਾਨ ਇਹ ਪਾਕਿਸਤਾਨ ਦਾ ਬੜਾ ਇੱਕ ਅੱਛਾ ਐਕਟਰ ਹੈ ਬੜਾ ਵੱਡਾ ਕਲਾਕਾਰ ਹੈ ਲੋਕੀ ਬੜਾ ਪਿਆਰ ਕਰਦੇ ਤੇ ਮੈਂ ਬਦਰ ਨੂੰ ਕਹਿ ਰਿਹਾ ਕਿ ਬਦਰ ਚੱਲ ਛੱਡ ਹੀ ਆ ਰਹੇ ਇਸ ਗੱਲ ਨੂੰ ਉਹ ਇੰਨੀ ਦੇਰ 'ਚ ਆਸ਼ੂਤੋਸ਼ ਰਾਣਾ ਸਾਹਿਬ ਮੇਰੇ ਪੈਰਾਂ ਨੂੰ ਹੱਥ ਲਾ ਚੁੱਕੇ ਸਨ ਉਹ ਮੈਂ ਉਹਨਾਂ ਨੂੰ ਇੰਝ ਫੜਿਆ ਮੈਂ ਕਿਹਾ ਸਰ ਬਹੁਤ ਉਹ ਭਾਈ ਕੀ ਕਰ ਰਹੇ ਸੀ ਕਹਿੰਦਾ ਇੰਝ ਕਰਕੇ ਮੈਨੂੰ ਅੱਜ ਵੀ ਯਾਦ ਹੈ ਕਹਿੰਦਾ ਨਹੀਂ ਆਹ ਬੜੇ ਕਲਾਕਾਰ ਹੈ ਪਾਕਿਸਤਾਨੀ ਕਹਿੰਦਾ ਬੜਾ ਕਲਾਕਾਰ ਹੈ ਤੇ ਮੈਂ ਉਹਨਾਂ ਦੇ ਹੱਥ ਫੜੇ ਜੱਫੀ ਪਾਈ ਉਹਨਾਂ ਦਾ ਮੂੰਹ ਚੁੰਮਿਆ ਮੈਂ ਕਿਹਾ ਆਹ ਤੁਹਾਡਾ ਆਪਣਾ ਇੰਨਾ ਨਾਂ ਹੈ ਯਾਨੀ ਕਿ ਤੁਸੀਂ ਦੇਖੋ ਕਿ ਉਹ ਉਹਨੂੰ ਨਹੀਂ ਆ ਰਹੀ ਇਸ ਗੱਲ 'ਚ ਆਈ ਕਿ ਵੀ ਮੈਂ ਇੱਕ ਫਿਲਮ ਸਟਾਰ ਹਾਂ ਜਾਂ ਮੈਂ ਤੇ ਇੱਥੇ ਸਾਨੂੰ ਜਿਹੜਾ ਬਸ ਥੋੜ੍ਹਾ ਜਿਹਾ ਮੈਨੂੰ ਇਹ ਹੀ ਹੈ ਕਿ ਬਸ ਨਹੀਂ ਤੁਸੀਂ ਗੱਲ ਰਿਕੁਐਸਟ ਇਹ ਸਾਡੀ ਕਿ ਵੀ ਇਹ ਵਿੱਚ ਇਸ ਤਰ੍ਹਾਂ ਨਹੀਂ ਮਤਲਬ ਇਹ ਕਿ ਜੇ ਅਗਰ ਥੀਏਟਰ ਸੀਲ ਕਰਨਾ ਹੈ ਥੀਏਟਰ ਬੰਦ ਕਰਨਾ ਹੈ ਪਤਾ ਕਿਉਂ ਮੈਂ ਤੁਹਾਨੂੰ ਦੱਸਾਂ ਤੁਸੀਂ ਵੀ ਬਾਹਰ ਜਾਂਦੇ ਹੋ
अजहर भाई भी बाहर जाते असं फिल्मा भी करन चाहिए या वैसे भी घूम फिरन चाहिए यकीन करो लोग ना तंज करते हैं उत्थे लोग मजाक उड़ाते हैं साडा के तुसी उत्थे तुहाडी ते इन्नी इज्जत नहीं हैगी इंज हुंदा सर कई वड्डी गल है लम्मा फिकरी है कि एडा हीरे वर्गे फनकार मस्ताना साहब असीं गवा बैठे हां सिर्फ इस गल तो सिर्फ एक गल एवें खौफ और आस है ठीक है जी कई फनकार नहीं नहीं ये बहुत बुरी हरकत है बहुत बुरी बात है इज्जत आबरू दी वजह ने कई फनकार काम ही छड़ गए उन्होंने कहा यार जेकर ए होना ना असीं कोई नजायज काम तो नहीं कर रहे गल है वे कि चलो ठीक है पहले पहली गल तो मैं कई ना मैं रिक्वेस्ट कर रहा अपने फनकारा के यार थोड़ी मेहरबानी तुम भी करो बिल्कुल ना करो जो आर्टिस्ट ने उन्होंने भी नहीं करना चाहिए काम करो कि अगर कोई फैमिली का बंदा बैठा है तो भरा बैठा है कोई तो बच्चा बैठा है वो फील करे फखर फील करे नदामत फील ना बिल्कुल ठीक फिल्म इंडस्ट्री भी सुनिया गवर्नमेंट ने कोई पैसे पुसे दिते ने क्योंकि साडे नाल ज्यादा फिल्मां कीतीआं ने तुसीं की कहोगे इहनां दे बारे मैं सुने तुहानूं पता लगा क्या साडे से किन्ने आए ने मेरे से तो कुछ नहीं आया मैं कहना सब दे सियाणा चाहिए नहीं लेकिन हाल तक कोई फिल्म शुरू तो नहीं हुई स्टूडियो ये पहले स्टूडियो बन रहे हैं जी अगर स्टूडियो बन रहा आई डोंट नो मैं पता बन रहा नहीं बन रहा लेकिन पता ही लगा कि अपना स्टूडियो खुद डिवेलप कर रहे हैं खुद ही कर रहे जदीद मैनू क्यों कह रहे उसे फंड दा स्टूडियो ठीक हो रहे मैं इंजी पता लगे पहले राह रू सीधे करिए पैसे ने फिल्म ते पैसे ने नहीं कम से कम मैनू जिथे तक पता लगा अगर मैं गलत भी हो सकना लेकिन 2 अरब रुपया है अज ओदे पता लगा कि कोई मेरे ख्याल 20 फिल्मा इत्थों लाहौर तो शुरू होनी ने इसे तरह कराची नू कुछ बजट मिले इस तरह उतो कराची तो भी फिल्म शुरू हो रही है और सिनेमा सर्वाइव करना चाह रहे डेफिनेटली करना चाहिए होना भी चाहिए डेफिनेटली होना चाहिए लेकिन है कि मैं आगे भी एक दो जगह पे इंटरव्यू च मैं कहया है कि भाई ये जेड़े पैसे ने ना ये गवर्नमेंट एक टीम बनाए हां ठीक है जी वो टीम पता करे कि आया कि भी यह जो प्रोजेक्ट शुरू हो रहा है किन्ने दा ते बाकी किन्ने बचे ने ये थोड़ा जा मैं कहना कि एक ना टीम सारीयां बन गईयां ने जूसर च ना पै जान ये खासा समझो बेहतरीन होएगा इंशाल्लाह देखो काम शुरू हो गया ना कोई फिल्म शुरू ये करेंगे जरा प्रोड्यूसर नाराज होके गया है जरा नुकसान करके गया वो भी वापस आएगा कोशिश करेगा फिल्म अच्छी बने आंडी साडी नेड़े पहुंची है जी पुदीना बना जो दुबारा जो थिएटर खुल रहे कुछ खुल भी गए मगर गाने तो बगैर मैं सोचा वा कि चलो गाने की नहीं इजाजत होनी चाहिए जेड़ा गाना आजाद शायरी जिन्हू कहा जाता गाने की इजाजत दी जानी चाहिए गाने तो क्योंकि पब्लिक नू अरसा हो गया इथे लग गई हुई है कहानी चंगा लगन लगा बिलकुल चंगा लगता मतलब गाने बंद कर दिते हुए ने जी आप हजे फिलहाल मौजूदा यही है फनकार ना तो कोई फंड है इस मुल्क ना फनकार का कोई अस्पताल है ना फनकार की कोई कलोनी इस मुल्क
मैं जो वड्डे फनकार दी गल रिपीट करन लगा अल्लाह बख्शे बब्बू बराल साहब जी ओ कहंदे हुंदे सन कि बेटा इत्थे फनकार सिर्फ पैदा हुंदा इस मुल्क च उंदी इज्जत होवे ना होवे कोई जरूरी नहीं है जी बिल्कुल सही किनिया फिल्मां माशाल्लाह ठीक है मैं कदी फजूल रोल ही नहीं किया नहीं गल मेरे हिसाब से कम अज कम 200-300 तो ज्यादा तुहाडी फिल्म होई गई 417 फिल्म है जी 417 फिल्म यार 95 तो लेके ते कर छोड़े तुहाडे 2.5 बरले दा हां मेरा कहंदा तो बस आवाज अफरी तेरे सदके जावां ਮੈਨੂੰ ਇਹ ਦੱਸਾਂ ਮੈਂ ਕਦੀ ਜ਼ਿੰਦਗੀ ਚ ਕੀਤਾ ਨਹੀਂ ਤੇ ਉਹਦੀ ਵਜ੍ਹਾ ਕਿ ਇਹਦੀ ਖੁਸ਼ਬੂ ਇਤਨੀ ਅੱਛੀ ਹੈ ਪੁਦੀਨੇ ਦੀ ਔਰ ਤਾਜ਼ਾ ਧਨੀਏ ਦੀ ਤੇ ਮੈਂ ਕਿਹਾ ਮੈਂ ਖੁਦ ਕੱਟ ਲਵਾਂ ਅਸੀਂ ਸਾਰੀ ਜ਼ਿੰਦਗੀ ਵਕਤ ਕੱਟਿਆ ਹੀ ਧਨੀਏ ਵੀ ਕੱਟੇ ਇਹ ਦੇਖੋ ਭੈਣ ਤੇ ਭਰਾਓ ਇਹ ਸਾਡਾ ਕੀਮਾ ਨਲੀਆਂ ਕੀਮਾ ਰੈਡੀ ਇਹ ਦੇਖੋ ਕਿਆ ਖੂਬਸੂਰਤ ਉਹਦੀ ਸ਼ਕਲ ਨਿਕਲੀ ਹੈ ਇਹ ਦੇਖੋ ਠੀਕ ਹੈ ਜੀ ਹੁਣ ਬਸ ਅਸੀਂ ਖਾਣ ਵਾਸਤੇ ਬੇਤਾਬ ਇਹ ਸਾਡਾ ਹੋ ਗਿਆ ਨਲੀ ਕੀਮਾ ਇਹ ਸਾਡੀਆਂ ਤੋਰੀਆਂ ਨੇ ਜਿਹੜੀਆਂ ਹੁਣ ਬਸ ਕੰਢ ਤੇ ਨੇ ਤੇ ਭੁੱਜ ਰਹੀਆਂ ਨੇ ਧਨੀਆ ਕੱਟਿਆ ਗਿਆ ਜੀ ਇਹ ਧਨੀਆ ਦਾ ਧੋ ਦਿਓ ਮੈਂ ਥੋੜਾ ਜਿਹਾ ਬਿਸਮਿਲਲਾ ਬਈ ਸੁਭਾਨ ਅੱਲਾ ਮਾਮਾ ਕੀ ਬਾਤ ਵਾਹ ਆਹ ਭਾਈ ਸਰਦਾਰ ਕੀ ਹਾਲ ਆ ਜਦੋਂ ਤੁਸੀਂ ਇਹਨਾਂ ਤੇ ਕੀਮਾ ਪਾਉਣਾ ਨਾ ਤੇ ਵੇਖਣਾ ਤੁਸੀਂ ਕੀ ਚੀਕਾਂ ਨਿਕਲਣੀਆਂ ਨੇ ਹਾਏ ਹਾਏ ਸੁਭਾਨ ਅੱਲਾਹ ਬਈ ਬਹੁਤ ਅੱਛਾ ਛੱਡ ਦਿਓ ਭਾਂ ਬਹੁਤ ਕੂੜਾ ਵਾਂਗੂ ਚਮਚਾ ਮਾਰਨ ਦੇ ਉਹ ਨਹੀਂ ਯਾਰ ਮੈਂ ਯਾਰ ਅਗੇ ਲੋ ਜੀ ਭੈਣ ਤੇ ਭਰਾਓ ਖਾਣਾ ਸਾਡਾ ਰੈਡੀ ਹੈ ਅਸੀਂ ਪੰਜ ਸਰਦਾਰ ਅੰਦਰ ਆ ਗਏ ਬਿਲਕੁਲ ਤੇ ਹੁਣ ਤੁਸੀਂ ਪਹਿਲੇ ਚਾਵਲ ਖਾਓਗੇ ਕਿ ਰੋਟੀ ਯਾਰ ਮੈਂ ਇਹ ਤੁਸੀਂ ਇੱਕ ਪਲੇਟ ਦੇ ਮੈਂ ਕੀ ਪਾਵਾਂ ਤੇ ਨਾਲ ਵੀ ਤੇ ਰਹਿਤਾ ਤੇ ਨਾਲ ਤੇ ਮੈਨੂੰ ਪੁਦੀਨਾ ਤੇ जो नलियां दा जिक्र सुने आज हो ही जावे रोटी चुकनी है लवो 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 नलियों का जिक्र हो रहा है थोड़ी सी तो फिर देखिएगा जो होगी जी नलियों का जिक्र हो पुदीने की चटनी सर मेनु सुभान अल्लाह मेनु तो दियो पड़ा ਮੇਰਾ ਵੀ ਦਿਲ ਕਰ ਰਿਹਾ ਅੱਛਾ ਰੋਟੀਆਂ ਚੋਪੜੀਆਂ ਨੇ ਉਹ ਮੈਂ ਤੁਹਾਨੂੰ ਦਾਦਕੇ ਦਾ ਪਿੰਡ ਯਾਦ ਕਰਾਇਆ ਹੈ ਅਜ਼ਰ ਉਹ ਵਾਪਸ ਵੀ ਕਰੀਦਾ ਪੁਦੀਨਾ ਹਾਂ ਲੋ ਜੀ ਨਾ ਜਾਣੇ ਮੈਂ ਸਰਦਾਰ ਬਣ ਅਦਰਕ ਨਹੀਂ ਤੁਸੀਂ ਇੱਕ ਪਲੇਟ ਫੜੋ ਹਾਂ ਪਲੇਟ ਲਿਆ ਜਾ ਇੱਕ ਹੋ ਗਈ ਪਹਿਲੇ ਪਾਓ ਆਪਣੀ ਸਲਾਮ ਅੱਛਾ ਇਹ ਬਾਤ ਠੀਕ ਹੋ ਗਈ ਬੇ ਸੁਭਾਨ ਅੱਲਾ ਬੀ ਅਫਰੀ ਸਹੀ ਬਣ ਗਿਆ ਭਾਈ ਜੀ ਜਰੂਰ ਐ ਗੁੱਡ ਕੀ ਬਿਸਮਿਲਲਾ ਰਹਿਮਾਨ ਬਿਸਮਿਲਲਾ ਰਹਿਮਾਨ ਰਹੀਮ ਸਰ ਇੱਕ ਹਲਕਾ ਫੁਲਕਾ ਫੁਲਕਾ ਹਲਕਾ ਹੋਣਾ ਜਜ਼ਾ ਅੱਲਾ ਦੁਖ ਬਲਾ ਪਲੇਟ ਜੀ ਰੱਖੋ ਯਾ ਸੁਭਾਨ ਅੱਲਾ ਯਾ ਮਾਸ਼ਾਅੱਲਾ ਬਹੁਤ ਤਾਰਾ ਬਕ ਨਾਲ ਪੁਦੀਨੇ ਦੀ ਚਟਨੀ ਹਾਂਜੀ ਅਸਮ ਓਏ ਹੋਏ ਤੁਹਾਡਾ ਬਿਹਤਰੀਨ ਖਾਣਾ ਖਾ ਕੇ ਮੈਨੂੰ ਯਾਦ ਆ ਗਈ ਗੱਲ ਵਲੈਤ ਜਦ ਮੈਂ ਪਹਿਲੀ ਵਾਰੀ ਗਿਆ ਤੇ ਪਤਾ ਕੀ ਹੋਇਆ ਮੇਰੇ ਨਾਲ ਉਹ ਜਿੱਥੇ ਅਸੀਂ ਠਹਿਰੇ ਸਨ ਸਾਹਮਣੇ ਵੀ ਇੱਕ ਕਾਰ ਸੀ ਅੱਛਾ ਬੜੀ ਸੋਹਣੀ ਜੀ ਗੋਰੀ ਬਾਹਰ ਨਿਕਲ ਕੇ ਖਲੋਤੀ ਹੈ ਅੱਛਾ ਨਹੀਂ ਕਿ ਵੈਰੀ ਗੁੱਡ ਮੈਂ ਉਹਨੂੰ ਵੇਖਿਆ ਮੁਸਕਰਾਇਆ ਉਹ ਵੀ ਮੁਸਕਰਾ ਗਈ ਮੈਂ ਕਿਹਾ ਹੈਲੋ ਉਹਨੂੰ ਵੀ ਹੈਲੋ ਕਰ ਦਿੱਤਾ ਮੈਂ ਕਿਹਾ ਤੇ ਗੱਲ ਡੁਰ ਪਈ ਹੈ ਤੇ ਮੈਂ ਉਹਨੂੰ ਜਾ ਕੇ ਕੋਲ ਜਾ ਕੇ ਦੱਸਿਆ ਮੈਂ ਕਿਹਾ ਓਕੇ ਓਕੇ ਵੈਰੀ ਗੁੱਡ
ਹਲਕੀ ਫੁਲਕੀ ਮੈਂ ਟੁੱਟੀ ਭੱਜੀ ਅੰਗਰੇਜ਼ੀ ਬੋਲ ਕੇ ਨਾ ਸਲਾਮ ਦੁਆ ਬਣਾ ਲਈ ਤੇ ਉਹ ਮੈਂ ਕਿਹਾ ਚਲੋ ਕਲੱਬ ਚਲੀਏ ਉਹ ਕਹਿੰਦੀ ਚਲੋ ਉਹ ਮੇਰੇ ਨਾਲ ਕਲੱਬ ਅੱਛਾ ਹਾਂ ਕਲੱਬ ਜਾ ਰਹੀ ਤੁਹਾਡਾ ਫ੍ਰੈਂਡ ਹੋ ਗਈ ਉਹਦੇ ਡਾਣਾ ਦੇ ਨੂੰ ਕੀਤਾ ਅੱਛਾ ਦੂਜੇ ਦਿਨ ਉਹ ਮੈਨੂੰ ਕਹਿੰਦੀ ਅੱਜ ਤੂੰ ਮੇਰੇ ਕਲੱਬ ਜਾਣਾ ਮੈਂ ਕਿਹਾ ਤੁਹਾਡੇ ਕਲੱਬ ਉਹ ਕਿਹੜਾ ਹੋਏ ਆਓ ਜਦੋਂ ਉੱਥੇ ਗਈ ਉਹ ਅੱਗੇ ਖੁਸ਼ ਰਿਹਾ ਨਾ ਕਲੱਬ ਮੈਨੂੰ ਉੱਥੇ ਪਤਾ ਲੱਗਾ ਉਹ ਜਿਹੜੀ ਮੈਂ ਸੀਟੀ ਸਮਝ ਰਿਹਾ ਸਾਂ ਹੈ ਉਹ ਖੁਦਰਾ ਹੈਗਾ ਸੀ ਬਹੁਤ ਬਹੁਤ ਸ਼ੋਰ ਨਿਕਲਿਆ ਓਏ ਹੋਏ ਯਾਰ ਦਾਦਾ ਕੁਦਰੇ ਨਾ ਫਿਰਦੇ ਰਹੇ ਹਾਂ ਜੀ ਮੈਂ ਸੱਚੀ ਮੱਚ ਮੈਂ ਦੌੜ ਲਈ ਮੈਂ ਉੱਥੇ ਬਸ ਇਹ ਪੁੱਤਰ ਦੋ ਲੁਕਵੇਂ ਤੂੰ ਲੱਗ ਰਿਹਾ ਕੀ ਮੈਂ ਮੈਂ ਰੱਜ ਕੇ ਭਰਾਓ ਆਪਣੀਆਂ ਬਹੁਤ ਸਾਰੀਆਂ ਦੁਆਵਾਂ ਸਾਨੂੰ ਯਾਦ ਰੱਖਣਾ ਸਾਡੇ ਲਈ ਦੁਆ ਕਰਨਾ ਕਿ ਅਸੀਂ ਘੱਟੀ ਨੂੰ ਇਸ ਤਰ੍ਹਾਂ ਵੀਡੀਓ ਬਣਾਉਂਦੇ ਰਹੀਏ ਹੁਣ ਉਮੀਦ ਕਰਾਂਗਾ ਕਿ ਮੈਂ ਹੁਣ ਵੀਡੀਓ ਤੁਹਾਨੂੰ ਹਰ ਦੂਸਰੇ ਤੀਸਰੇ ਤਰੀਕ ਦਿੰਦਾ ਰਹਾਂਗਾ ਅਤੇ ਪਹਿਲੇ ਮੈਂ ਦੱਸਿਆ ਗਰਮੀ ਬਹੁਤ ਸੀ ਅਤੇ ਇਸ ਕਰਕੇ ਅਸੀਂ ਵੀਡੀਓ ਬਣਾ ਨਹੀਂ ਸਕੇ ਅਤੇ ਅੱਜ ਚਲੋ ਥੈਂਕ ਯੂ ਪੰਜ ਸਰਦਾਰ ਤੁਸੀਂ ਜਰਾ ਕੁਛ ਕਹਿਣਾ ਚਾਹੋ ਆਪਣੇ ਭੈਣਾਂ ਭਰਾਵਾਂ ਨੂੰ ਜੀ ਵੇਖਦੇ ਰਹੋ ਇਹ ਬੜੇ ਪਿਆਰਾ ਫਨਕਾਰ ਹੈ ਬੜਾ ਅੱਛਾ ਇਨਸਾਨ ਹੈ ਦੇਖੋ ਕਿੱਡਾ ਸੋਹਣਾ ਖਾਣਾ ਬਣਾਇਆ ਔਰ ਖਵਾਇਆ ਅੱਲਾਹ ਦੇ ਦਸਤਰਖਾਨ 'ਚ ਹੋਰ ਬਰਕਤ ਪਾ ਫਰਮਾਏ ਆਮੀਨ ਜ਼ਿੰਦਗੀ ਬਰਕਤ ਪਾ ਫਰਮਾਏ ਆਮੀਨ ਹਲੋ ਇਆਜ਼ ਬਰਕਤ ਪਾ ਫਰਮਾਏ ਦੇਖਦੇ ਰਹਿਣਾ ਸਬਸਕ੍ਰਾਈਬ ਕਰਦੇ ਰਹਿਣਾ ਬਿਲਕੁਲ ਜੀ ਜ਼ਫਰੀ ਖਾਨ ਸਾਹਿਬ ਦੇ ਚੈਨਲ ਨੂੰ ਜ਼ਿਆਦਾ ਤੋਂ ਜ਼ਿਆਦਾ ਵੇਖੋ ਔਰ ਜੋ ਤੁਸੀਂ ਘਰ ਨਹੀਂ ਪਕਾਉਂਦੇ ਇੱਥੇ ਜਿਹੜਾ ਪੱਕਦਾ ਹੁੰਦਾ ਮਜ਼ਾ ਲਵੋ ਅਤੇ ਦੁਆਵਾਂ ਹੀ ਸਾਨੂੰ ਯਾਦ ਰੱਖੋ ਕਿਉਂਕਿ ਫਨਕਾਰ ਇਕੱਠਾ ਨਹੀਂ ਕਰਦਾ ਉਹ ਵੰਡਣ ਵਾਲਾ ਹੁੰਦਾ ਔਰ ਇਹਦੀ ਮਿਸਾਲ ਜ਼ਫਰੀ ਖਾਨ ਸਾਹਿਬ ਨੇ ਜੋ ਇਹਨਾਂ ਨੇ ਸਾਨੂੰ ਪਿਆਰ ਦਿੱਤਾ ਅਸੀਂ ਹਮੇਸ਼ਾ ਇਨਸ਼ਾਅੱਲਾ ਦੁਆ ਗੋ ਇਹਨਾਂ ਲਈ ਥੈਂਕ ਯੂ ਵੈਰੀ ਮਚ ਲਓ ਜੀ ਭੈਣ ਦੇ ਭਰਾਓ ਆਖਰੀ ਨਵਾਲੇ ਦੇ ਨਾਲ ਮੂੰਹ 'ਚ ਪਾਣੀ ਆ ਰਿਹਾ ਆਪਣੀਆਂ ਦੁਆਵਾਂ ਸਾਨੂੰ ਯਾਦ ਰੱਖਣਾ ਅੱਲਾ ਹਾਫਿਜ਼